वाहेगुरु जी का खालसा वाहेगुरु जी की फतेह। गुरु प्यारियो, मैं ढड्डरियां वाले नूं खुला चैलेंज करदा ते 5 लाख रुपया इनाम 2.5 लाख उहनूं जिहड़ा इहनूं लै के आवेगा ते 2.5 लाख ढड्डरियां वाले नूं जे विचार तों जित जावे, जे अपने आप नूं इह सही साबित कर लवे। हां जी, ते जे ढड्डरियां वाला आपे ही ऑनलाइन आ जावे वी ठीक है, मैं सिद्धी विचार करदा जी बह के, ते 5 दा 5 लाख इहनूं जे सही साबित हो जावे ते पर ओ जिहड़ी विचार है ओ खुली चलेगी। एदा नहीं भी घंटे बाद जां थोड़े टाइम बाद भज्जण लग पवे, नहीं जी मैं ते उत्थे जाणा, मैं इत्थे जाणा, मैनूं ते आ हो गया, मैनूं ते ओ हो गया। ते इहने जो करतूतां कीतियां पिछले थोड़े दिनां दे विच, ओह वी मैं तुहाडे सामणे तुहानूं कुछ दिखाउणा चाहुंदा, क्योंकि इह चैलेंज कर रहा जी, इह गुरबाणी च कित्थे लिखिआ, मैं तुहानूं दिखाउणा वी कित्थे लिखिआ। ते आओ आपां उहदे बारे गल करदे आं। ते ढड्डरियां वालिआ, जे तेरे च औकात हैगी आ ना ते आ फिर हुण चैलेंज कबूल कर, ते लाइव टैलीकास्ट करांगे आपां वी, ते तूं वी कर, ते खुला चैलेंज भावें 3 घंटे विचार चले भावें 4 घंटे दीवान ते तूं लाउणा ना 3-3 घंटे दे, ते आ बह के खुली विचार भी कर, फिर तैनूं लगू पता। हां जी, ते जे कोई चैनल आला भी इहनूं लिआउणा चाहुंदा 2.5 लाख रुपया उहनूं इनाम, जे इहनूं विचार वास्ते लै आवे, पर चैनल च मशहूरियां नहीं आउणियां चाहीदियां ते टाइम खुला आउणा चाहीदा, ठीक है जी। ए नहीं भी ये माड़ी जी गल करके मुड़के जो इन दिखे भी हुण जवाब नहीं आ रहे ते मुड़के भज्जण लग पवे, ते ए सारी दुनिया नूं पता लगूगा इहदी औकात की आ। थोड़ी जी मैं तुहानूं हुण भी दिखा दिंना, इहने वैसे ते पिछे आपां 2 वीडियो पाईआं सीगीआं, इक वीडियो आपां पाई सीगी क्योंकि इह दरबार साहिब बारे बहुत बकवास मारदा सीगा भी गुरू साहिब किहड़ा लै के गए सीगे अपने बच्चिआं नूं इदां ते उदां, ते ओह असीं दिखाया सीगा सारा कुछ गुरबाणी विचों वी, ते गुरतेग बहादुर साहिब जी भी मतलब कि इत्थे आए सी चल के, उदों उत्थे गुरु ग्रंथ साहिब दा सरूप भी नहीं सी। फिर बाद चो ननकाणे साहिब दे लागे 2 गुरु घर ने, गुरु अर्जन देव जी ते गुरु हरगोबिंद साहिब जी, गुरु नानक देव जी दे जन्म स्थान दे उत्थे, भाव जिथे गुरु नानक देव जी दा अवतार होया उस स्थान दे दर्शन मेले करन गए सीगे, ओह वीडियो मेरे चैनल ते हैगीआं ने, तुसीं देख सकदे हो। हां जी, ते उत्थों गुरु घरां दी महानता पता लगदी आ, उदों उत्थे गुरु ग्रंथ साहिब दा कोई सरूप नहीं सी गुरु नानक देव जी दे थां ते, गुरु साहिब आप गुरु हुंदे गए सी। सो उहदे करके इहदे हुण बयान थोड़े जे बदले आ, आ सुणियो इहदा बयान, इहने कहा जी साडा कोई दरबार साहिब नाल थोड़ी विरोध है, साडा ते पुजारियां नाल इदां फलाण ते ढींगिया, ते आ देखो की कह रहा, माड़ा जिहा सुणियो फिर आपां अगे करदे आ गल। सो हुण आ गया उस गल ते जिहड़ी गल मैं वीडियो च कही सी भी गुरु साहिब इत्थे रहे आ, ते गुरबाणी च भी लिखिया जिथे जाए बहे मेरा सतगुरु सो थान सुहावा राम राजे, ते सिखां ने करना कि गुरसिखी सो थान भा लिया लै धुर मुख लावा। हांजी, ते गुरु साहिब जी भी जांदे रहे आ, ते इह हुण थोड़ा जिहा बदलिया, ते पहला आया इहदी मतलब कि बोलबाणी की हुंदी सी दरबार साहिब बारे तुहानूं सारिआं नूं पता, वो एक इमारत है जी, इमारत नूं विशेषता देती जी, उत्थे कोई गुरु ग्रंथ साहिब वखरा आ, इत्थे पिंडां च नहीं गुरु ग्रंथ साहिब हैगे, इदां उदां किन्नी इहने बकवास मारी सी उस गल तों तुसीं सारे जाणो। हां जी, ते हुण इहने इसे ही वीडियो दे विच, जिहड़ी वीडियो च इहने इह गल कही आ, इक होर बकवास मारी आ, उह सुणो ते फिर आपां उस विषय ते गल करदे आ, इह की कह रिहा ते गुरबाणी की कहिंदी आ, सुणिओ माड़ा जिहा। वायरस चलता पाप वध गया जी, पापिया नूं फिर रब ने फिर हुण बदले लैणे ने, भी तुसीं मैनूं भुल गए तां रब ने सिद्धे कर ले, भी रब किहो जिहा जिहड़ा कहिंदा तुहानूं मेरा नाम नहीं जपदे मैं तुहानूं मारू, हुण गुरु नानक दी सोच है कि नहीं, गुरबाणी च गल्लां लिखियां कि नहीं, ते इहनूं मूल मंत्र दे मुढले सिधांत दा नहीं पता। महाराज साहिब कहिंदे आदि सच जुगाद सच है पी सच नानक होसी पी सच, इहदा मतलब की है इहनूं इह नहीं पता, आदि दा मतलब की हुंदा,
ਵੀ ਆਰੰਭ ਤੋਂ ਹੀ ਸੱਚ ਆ ਜਦੋਂ ਭਾਵ ਸ੍ਰਿਸ਼ਟੀ ਵੀ ਹੈ ਨਹੀਂ ਸੁਖਮਨੀ ਸਾਹਿਬ ਦੀ ਕਿਉਂ ਅਸ਼ਟਪਦੀ ਦੇ ਵਿੱਚ ਵੀ ਸਾਰਾ ਕੁਝ ਲਿਖਿਆ ਵੀ ਜਬ ਕਰ ਕਸਨਾ ਦ੍ਰਿਸ਼ਟੀਤਾ ਤੇ ਉਹ ਆਪ ਹੀ ਮਹਾਰਾਜ ਭਗਤੀ ਕਰਦਾ ਸੀਗਾ ਸਾਰਾ ਕੁਝ ਕਰਦਾ ਸੀਗਾ ਹਾਂਜੀ ਸਾਰਾ ਕੁਝ ਲਿਖਿਆ ਤੇ ਆਦਿ ਸੱਚ ਵੀ ਪਹਿਲਾਂ ਤੋਂ ਸੱਚ ਸੀ ਹੁਣ ਵੀ ਸੱਚ ਹੈ ਯੁਗਾਂ ਦੇ ਪਿਛਲੇ ਯੁਗਾਂ ਦੇ ਵਿੱਚ ਵੀ ਉਹ ਹੈ ਸੀ ਤੇ ਨਾਨਕ ਹੋਸੀ ਭੀ ਸੱਚ ਭਾਵ ਜਦੋਂ ਇਹ ਸਾਰਾ ਕੁਝ ਅਗਰ ਖਤਮ ਵੀ ਹੋ ਜੇ ਭਾਵੇਂ ਆਉਣ ਵਾਲੇ ਸਮੇਂ ਚ ਵੀ ਉਹ ਸੱਚ ਹੋਏਗਾ ਗੁਰਬਾਣੀ ਚ ਅਨੇਕਾਂ ਵਾਰੀ ਲਿਖਿਆ ਜਦੋਂ ਗੁਰੂ ਸਾਹਿਬ ਜੀ ਮੱਕੇ ਗਏ ਨੇ ਭਾਈ ਮਰਦਾਨਾ ਜੀ ਨੇ ਕਿਹਾ ਵੀ ਮੁਹੰਮਦ ਸਾਹਿਬ ਦੀ ਕਬਰ ਤੇ ਵੀ ਜਾਣਾ ਉੱਥੇ ਵੀ ਲੈ ਕੇ ਗਏ ਫਿਰ ਗੁਰੂ ਸਾਹਿਬ ਉੱਥੇ ਮਹਾਰਾਜ ਸਾਹਿਬ ਨੇ ਸ਼ਬਦ ਉਚਾਰਿਆ ਮੁਕਾਮ ਉਹੀ ਏਕ ਵੀ ਇੱਕ ਉਹੀ ਹੈ ਇਹ ਸਾਰਾ ਕੁਝ ਪਹਿਲਾਂ ਮੈਂ ਵੀਡੀਓਜ਼ ਦੇ ਵਿੱਚ ਵੈਸੇ ਦੱਸਿਆ ਹੋਇਆ ਹਾਂਜੀ ਤੇ ਜੇ ਸਮੁੰਦਰ ਹੈ ਤੇ ਸਾਰੇ ਰੁੱਖਾਂ ਦੇ ਵਿੱਚ ਪਾਣੀ ਆ ਨਾ ਨਹੀਂ ਤੇ ਪਾਣੀ ਕਿੱਥੋਂ ਆ ਗਿਆ ਜੇ ਉਹਦੀ ਹੋਂਦ ਹੀ ਨਹੀਂ ਹੈਗੀ ਤੇ ਫਿਰ ਤੇਰੇ ਵਿੱਚ ਰੱਬ ਕਿੱਥੋਂ ਆ ਗਿਆ ਇਹਨੂੰ ਬੰਦਾ ਪੁੱਛੇ ਵੀ ਤੇਰੇ ਚ ਰੱਬ ਦੀ ਅੰਸ਼ ਕਿੱਥੋਂ ਆ ਗਈ ਜੇ ਉਹ ਰੱਬ ਹੈ ਹੀ ਨਹੀਂ ਹਾਂਜੀ ਇਹ ਵੈਸੇ ਸਾਰੀਆਂ ਗੱਲਾਂ ਪਹਿਲਾਂ ਕੀਤੀਆਂ ਹੋਈਆਂ ਨੇ ਪਰ ਜੇ ਤੁਸੀਂ ਬਾਣੀ ਪੜ੍ਹਦੇ ਆ ਸੁਖਮਨੀ ਸਾਹਿਬ ਪੜ੍ਹੋ ਧਿਆਨ ਨਾਲ ਵਿਚਾਰ ਕੇ ਤੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ ਵੀ ਰੱਬ ਪਹਿਲਾਂ ਵੀ ਸੀ ਤੇ ਉਹਨੇ ਹੀ ਸਾਰਾ ਕੁਝ ਪੈਦਾ ਕੀਤਾ ਗੁਰਬਾਣੀ ਚ ਕਈ ਵਾਰੀ ਲਿਖਿਆ ਤੇ ਦੂਜੀ ਗੱਲ ਜਿਹੜੀ ਇਹਨੇ ਕੀਤੀ ਆ ਵੀ ਉਹ ਰੱਬ ਇਹੋ ਜਿਹਾ ਵੀ ਸਜ਼ਾ ਦਊਗਾ ਵਾਇਰਸ ਆ ਗਿਆ ਜੀ ਉਹਦੇ ਬਾਰੇ ਆਪਾਂ ਗੁਰਬਾਣੀ ਚੋਂ ਵੇਖ ਲੈਂਦੇ ਹਾਂ ਜਿਵੇਂ ਹੁਣ ਮੈਂ ਇਦੋਂ ਪਹਿਲਾਂ ਇਹ ਗੁਰੂ ਸਾਹਿਬ ਜੀ ਇਹ ਗੱਲ ਕਹਿ ਰਿਹਾ ਉਹ ਤੁਹਾਨੂੰ ਦੱਸਾਂ ਇਦੋਂ ਪਹਿਲਾਂ ਇੱਕ ਐਗਜ਼ਾਮਪਲ ਛੋਟੀ ਜੀ ਦੇ ਦਾਂ ਵੀ ਜਿਵੇਂ ਹੁਣ ਮਾਂ ਪਿਓ ਹੁੰਦੇ ਆ ਮਾਂ ਪਿਓ ਦਾ ਬੱਚਾ ਵਿਗੜਿਆ ਹੋਵੇ ਤੇ ਕਿੱਡਾ ਕੁ ਮਾਂ ਪਿਓ ਦੁਖੀ ਹੁੰਦਾ ਜਦੋਂ ਮਾਂ ਪਿਓ ਉਹਨੂੰ ਕਹਿ ਦੇਵੇ ਵੀ ਫਿਟੇ ਮੂੰਹ ਤੇਰੇ ਜੰਮਣ ਦਾ ਲੱਖ ਲਾਂਤ ਤੇਰੇ ਜੰਮਣ ਦੇ ਮਾਂ ਜਾਂ ਪਿਓ ਹੀ ਪੈਦਾ ਕਰਨ ਵਾਲਾ ਇਹ ਗੱਲ ਕਹਿ ਦੇਵੇ ਵੀ ਇਹਨੂੰ ਚੰਗਾ ਤੇ ਤੂੰ ਨਾ ਹੀ ਜੰਮਦਾ ਜਾਂ ਮਰ ਜਾ ਕਿਸੇ ਥਾਂ ਤੇ ਜਾ ਕੇ ਕਿੱਡਾ ਕੁ ਮਾਂ ਪਿਓ ਦੁਖੀ ਹੋਊਗਾ ਉਹਦੇ ਤੋਂ ਹਾਂਜੀ ਜਦੋਂ ਉਹ ਗੱਲ ਕਹਿ ਦਿੰਦੇ ਆ ਤੇ ਗੁਰੂ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਆਸਾ ਦੀ ਵਾਰ ਦੇ ਵਿੱਚ ਜਿੰਨੀ ਆਸਾ ਹਰ ਨਾਮ ਨਾ ਚੇਤਿਆ ਉਸੇ ਕਾਹੇ ਜਗਿਆ ਏ ਰਾਮ ਰਾਜੇ ਵੀ ਜਿਨ੍ਹਾਂ ਨੇ ਰੱਬ ਦਾ ਨਾਂ ਹੀ ਨਹੀਂ ਚੇਤਿਆ ਉਹ ਕਦ ਲਈ ਇਸ ਦੁਨੀਆਂ ਤੇ ਆ ਕੇ ਇਦੂ ਚੰਗਾ ਤੇ ਨਾ ਹੀ ਆਉਂਦੇ ਇਹੋ ਮਾਨਸ ਜਨਮ ਦੁਲੰਭ ਹੈ ਨਾਮ ਬਿਨਾ ਬਿਰਥਾ ਸਭ ਜਾਏ ਠੀਕ ਆ ਜੀ ਇਹਦੇ ਅਰਥ ਵੀ ਨੇ ਪਰ ਤੁਹਾਨੂੰ ਅਰਥ ਕਰਨ ਦੀ ਲੋੜ ਨਹੀਂ ਸਿੱਧੀ ਸਪਸ਼ਟ ਦੀ ਗੱਲ ਆ ਵੀ ਜਿਨ੍ਹਾਂ ਨੇ ਐਸਾ ਨਾਮ ਹੀ ਨਹੀਂ ਚੇਤਿਆ ਸਿੱਕਾ ਇਹ ਜਗਿਆ ਵੀ ਕਿਉਂ ਆ ਗਏ ਨਾ ਹੀ ਆਉਂਦੇ ਨਾ ਹੀ ਜੰਮਦੇ ਇਦੋਂ ਵੱਡੀ ਲਾਂਤ ਹੋਰ ਕਿਹੜੀ ਹੋ ਸਕਦੀ ਆ ਤੁਸੀਂ ਮੈਨੂੰ ਦੱਸੋ ਹਾਂਜੀ ਤੇ ਬਾਕੀ ਜਿਹੜੀ ਗੱਲ ਇਹ ਕਰਦਾ ਵੀ ਰੱਬ ਸਜ਼ਾ ਦਿੰਦਾ ਗੁਰੂ ਅੰਗਦ ਦੇਵ ਜੀ ਕੀ ਕਹਿੰਦੇ ਆ ਸਲੋਕ ਮਹੱਲਾ ਦੂਜਾ ਜੋ ਸਿਰ ਸਾਈ ਨਾਨਵੈ ਸੋ ਸਿਰ ਦੀਜੈ ਡਾਰ ਹਾਂਜੀ ਵੀ ਜੋ ਸਿਰ ਪਰਮੇਸ਼ਰ ਦੇ ਅੱਗੇ ਨਹੀਂ ਨਿਭਦਾ ਭਾਵ ਉਹਦੀ ਜਿਹੜਾ ਭਗਤੀ ਕਰਦਾ ਉਹੀ ਨਵਾਉ ਨਾ ਸਿਰ ਰੱਬ ਅੱਗੇ ਜਾ ਕੇ ਜਿਹੜਾ ਨਾਸਤਕ ਆ ਉਹ ਥੋੜੀ ਜਿਹੜੇ ਕਹਿੰਦੇ ਅਸੀਂ ਰੱਬ ਨੂੰ ਮੰਨਦੇ ਨਹੀਂ ਉਹ ਥੋੜੀ ਨਵਾਉ ਜਾ ਕੇ ਤੇ ਮਹਾਰਾਜ ਕਹਿੰਦੇ ਉਹਨੂੰ ਕਰਨਾ ਕੀ ਆ ਨਾਨਕ ਜਿਸ ਪਿੰਜਰ ਮੈਂ ਬਿਰਹਾ ਨਹੀਂ ਸੋ ਪਿੰਜਰ ਲੈ ਜਾਰ ਜਿਸ ਪਿੰਜਰ ਸਰੀਰ ਦੇ ਵਿੱਚ ਬਿਰਹਾ ਨਹੀਂ ਰੱਬ ਦਾ ਪਿਆਰ ਨਹੀਂ ਤੇ ਉਹ ਰੱਬ ਦੇ ਅੱਗੇ ਨਿਮਦਾ ਨਹੀਂ ਉਹ ਜਿਹੇ ਨੂੰ ਤੇ ਜਾਲ ਹੀ ਦਓ ਇਹ ਗੁਰੂ ਅੰਗਦ ਦੇਵ ਜੀ ਕਹਿੰਦੇ ਆ ਹਾਂਜੀ ਫਿਰ ਅੱਗੇ ਭਗਤ ਫਰੀਦ ਜੀ ਕੀ ਕਹਿੰਦੇ ਆ ਉੱਠ ਫਰੀਦਾ ਉਜੂ ਸਾਜ ਸੁਬਹ ਨਵਾਜ ਗੁਰਾ ਗੁਜਾਰ ਜੋ ਸਿਰ ਸਾਈ ਨਾਨਵੈ ਸੋ ਸਿਰ ਕੱਪ ਉਤਾਰ ਵੀ ਉੱਠ ਫਰੀਦਾ ਉਜੂ ਸਾਜ ਭਾਵ ਉਜੂ ਜਿਹੜਾ ਮੁਸਲਮਾਨ ਕਰਦੇ ਆ ਨਮਾਜ਼ ਤੋਂ ਪਹਿਲਾਂ ਉਹ ਕਰ ਤੇ ਸਵੇਰੇ ਨਵਾਜ਼ ਪੜ੍ਹ ਤੇ ਜਿਹੜਾ ਸਿਰ ਸਾਈਆਂ ਅੱਗੇ ਨਹੀਂ ਨਿਭਦਾ ਸੋ ਸਿਰ ਕੱਪ ਉਤਾਰ ਉਹਨੂੰ ਤੇ ਮਹਾਰਾਜ ਕਹਿੰਦੇ ਵੀ ਉਤਾਰ ਹੀ ਦਓ ਇਹ ਭਗਤ ਫਰੀਦ ਜੀ ਕਹਿੰਦੇ ਉਤਾਰ ਹੀ ਦਓ ਤੇ ਗੁਰੂ ਸਾਹਿਬ ਨੇ ਦਰਜ ਕੀਤਾ ਨਾ ਵੀ ਹਾਂ ਇਹ ਗੱਲ ਸਹੀ ਹੈ ਹਾਂਜੀ ਫਿਰ ਅੱਗੇ ਸੁਣ ਲਓ ਭਗਤ ਫਰੀਦ ਜੀ ਹੋਰ ਕਹਿੰਦੇ ਆ ਜੋ ਸਿਰ ਸਾਈ ਨਾਨਵੈ ਸੋ ਸਿਰ ਕੀਜੈ ਕਾਏ ਕੁੰਨੇ ਹੇਠ ਜਲਾਈਐ ਬਾਲਣ ਸੰਧੈ ਥਾਏ ਵੀ ਜਿਹਦੇ ਵਿੱਚ ਪ੍ਰੇਮ ਪਿਆਰ ਨਹੀਂ ਸਾਈ ਅੱਗੇ ਨਹੀਂ ਨਿਭਦਾ ਉਹ ਸਿਰ ਨੂੰ ਭਾਵ ਮਤਲਬ ਕਿ ਕਾਏ ਕਰ ਦਿਓ ਤੇ ਲੱਕੜ ਦੇ ਥਾਂ ਉਹਨੂੰ ਬਾਲ ਦਿਓ ਹਾਂਜੀ ਬਾਲਣ ਭਾਵ ਜਿਵੇਂ ਆਪਾਂ ਬਾਲਣ ਬਾਲੀ ਦਾ ਨਾ ਚੁੱਲ੍ਹੇ 'ਚ ਰੋਟੀਆਂ ਪਕਾਉਣ ਨੂੰ ਜਾਂ ਹੋਰ ਇੱਦਾਂ ਵੀ ਲੱਕੜ ਦੇ ਥਾਂ ਉਹਨੂੰ ਬਾਲ ਦਿਓ ਇਹੋ ਜਿਹੇ ਸਿਰ ਨੂੰ ਇਹ ਗੁਰਬਾਣੀ 'ਚ ਲਿਖੀਆਂ ਇਹ ਕਹਿੰਦਾ ਨਾ ਕਿੱਥੇ ਲਿਖੀਆਂ ਗੁਰਬਾਣੀ 'ਚ ਲਿਖੀ ਆ ਕਿ ਇਹ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹਾਂਜੀ ਫਿਰ ਇਹ ਕਹਿੰਦਾ ਵੀ ਸਜ਼ਾ ਦੀ ਗੱਲ ਕੀ ਗੁਰੂ ਨਾਨਕ ਦੇਵ ਜੀ ਨੇ ਇਹ ਗੱਲ ਨਹੀਂ ਕਹੀ ਆਸਾ ਮਹੱਲਾ ਪਹਿਲਾਂ ਜਦੋਂ ਬਾਬਰ ਚੜ੍ਹ ਕੇ ਆਇਆ ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ ਆਪੇ ਦੋਸ਼ ਨਾ ਦੇਈ ਕਰਤਾ ਜਮ ਕਰ ਮੁਗਲ ਚੜਾਇਆ ਹਾਂਜੀ ਵੀ ਆਪੇ ਰੱਬ ਦੋਸ਼ ਨਹੀਂ ਦਿੰਦਾ ਤੇ ਜਮ ਕਰਕੇ ਉਹ ਮੁਗਲਾਂ ਨੂੰ ਚੜਾ ਦਿੱਤਾ ਤੇ ਭਾਵ ਉਹ ਰੱਬ ਆਪਣੇ ਤੇ ਦੋਸ਼ ਨਹੀਂ ਲੈਂਦਾ ਵੀ ਮੈਂ ਮਾਰ ਰਿਹਾ ਤੇ ਮੁਗਲਾਂ ਨੂੰ ਚੜਾ ਦਿੱਤਾ ਤੇ ਕਿੰਨਿਆਂ ਨੂੰ ਮਾਰਿਆ ਗਿਆ ਉਸ ਵੇਲੇ ਇੱਦਾਂ ਹੀ ਹੁਣ ਰੱਬ ਨੇ ਵਾਇਰਸ ਪੈਦਾ ਕਰਤਾ ਕੋਈ ਕਹਿ ਰਿਹਾ ਜੀ ਇਹ ਲੈਬ ਚੋਂ ਪੈਦਾ ਹੋਇਆ ਕੋਈ ਕਿਤੋਂ ਹੋਇਆ ਤੇ ਬਾਣੀ ਕਹਿੰਦੀ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਉਹਦੇ ਹੁਕਮ ਤੋਂ ਬਗੈਰ ਹੀ ਪੈਦਾ ਹੋ ਗਿਆ ਹਾਂਜੀ
ਕੀ ਇਹ ਗੱਲਾਂ ਗੁਰਬਾਣੀ ਚ ਨਹੀਂ ਲਿਖੀਆਂ। ਇਹ ਕਹਿੰਦਾ ਵੀ ਨਾਸਤਕਾਂ ਨੂੰ ਇੱਦਾਂ ਜਿਹੜਾ ਨਹੀਂ ਉਹਨੂੰ ਰੱਬ ਮਾਰ ਦੂਗਾ। ਆਪਾਂ ਰੋਜ਼ ਹੀ ਰਹਿ ਰਸ ਦੇ ਵਿੱਚ ਪੜ੍ਹਦੇ ਹਾਂ, ਹਰ ਯੁਗ ਯੁਗ ਭਗਤ ਪਾਇਆ ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਖਿਸ ਦੁਸ਼ਟ ਹਰ ਮਾਰਿਆ। ਕਿਉਂ ਮਾਰਿਆ ਹਰਨਾਖਿਸ ਦੁਸ਼ਟ ਨੂੰ? ਉਹ ਥੰਮ ਅਜੇ ਵੀ ਖੜਾ ਆ ਜਿਹਦੇ ਵਿੱਚੋਂ ਪਾੜ ਕੇ ਪੈਦਾ ਹੋਏ ਤੇ ਉਹਨਾਂ ਨੇ ਹਰਨਾਖਸ਼ ਨੂੰ ਮਾਰਿਆ। ਹਰਨਾਖਸ਼ ਇਹੀ ਕਹਿੰਦਾ ਸੀ ਵੀ ਮੈਂ ਰੱਬ ਹਾਂ, ਮੇਰਾ ਨਾਮ ਜਪੋ, ਮੈਂ ਹੀ ਸਭ ਕੁਝ ਹਾਂ, ਰੱਬ ਰੁੱਬ ਹੈ ਨਹੀਂ ਕੋਈ। ਤੇ ਪ੍ਰਹਲਾਦ ਜੀ ਰੱਬ ਦਾ ਨਾਮ ਜਪਦੇ ਸੀ ਤੇ ਉਹ ਕਹਿੰਦੇ ਸੀ ਹੈ ਰੱਬ, ਤੇ ਉਹ ਮਾਰਨ ਲੱਗੇ ਸੀ ਵੀ ਦਿਖਾ ਤੇਰਾ ਰੱਬ ਕਿੱਥੇ ਆ, ਮੈਂ ਨਹੀਂ ਤੇ ਤੈਨੂੰ ਹੁਣੇ ਮਾਰ ਦੇਣਾ। ਤੇ ਮਾਰਨ ਲੱਗਾ ਸੀ ਤੇ ਰੱਬ ਨੇ ਪੈਦਾ ਹੋ ਕੇ ਰੱਖਿਆ ਕੀਤੀ ਤੇ ਹਰਨਾਖਸ਼ ਦੁਸ਼ਟ ਨੂੰ ਮਾਰਿਆ, ਭਗਤ ਨੂੰ ਰੱਖ ਲਿਆ। ਇੱਕ ਵਾਰੀ ਨਹੀਂ ਹੋਇਆ, ਇਹ ਜੁਗਾਂ ਜੁਗਾਂਤਰਾਂ ਚ ਹੁੰਦਾ ਆਇਆ। ਕਈ ਵਾਰੀ ਪਰਮੇਸ਼ਰ ਆਪਣੇ ਭਗਤਾਂ ਦੀ ਸਹਾਇਤਾ ਕਰਨ ਆਇਆ, ਉਹ ਸਾਰਾ ਕੁਝ ਗੁਰਬਾਣੀ ਚ ਲਿਖਿਆ ਹੋਇਆ। ਤੇ ਇਹਦੇ ਤੋਂ ਹੁਣ ਸਾਫ਼ ਹੋ ਜਾਂਦਾ ਨਾ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਨਹੀਂ ਦੇ ਰਿਹਾ, ਇਹ ਬਸ ਆਪਣੀ ਸਿੱਖਿਆ ਦੇ ਰਿਹਾ। ਇਹਨੂੰ ਪਤਾ ਹੀ ਨਹੀਂ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਲਿਖਿਆ। ਤੇ ਮੈਂ ਇਹਨੂੰ ਚੈਲੰਜ ਕਰਦਾ, ਤੂੰ ਆ ਵਿਚਾਰ ਕਰ, ਤੇਰੀਆਂ ਨਾਸਾਂ ਨਾ ਬੰਦ ਕੀਤੀਆਂ, ਤੈਨੂੰ ਬੰਦੇ ਦਾ ਪੁੱਤ ਨਾ ਬਣਾਇਆ, ਤੇ ਤੂੰ ਤਾਂ ਆਖੀ ਜਿੰਨਾ ਚਿਰ ਤੇਰੀ ਬੇਇੱਜ਼ਤੀ ਨਾ ਹੋਈ ਸਾਰੀ ਦੁਨੀਆਂ ਦੇ ਵਿੱਚ, ਚੰਗੀ ਤਰ੍ਹਾਂ ਸਾਹਮਣੇ ਬਿਠਾ ਕੇ ਵੀ ਤੂੰ ਗਲਤ ਹੈ, ਗੁਰੂ ਸਾਹਿਬ ਆਹ ਸਿੱਖਿਆ ਦੇ ਰਹੇ ਆ, ਤੂੰ ਹੋਰ ਬਕਵਾਸ ਮਾਰਦਾ, ਉਨਾ ਚਿਰ ਨਹੀਂ ਤੂੰ ਹਟਣਾ, ਇਸੇ ਵਾਸਤੇ ਤੂੰ ਬਹਿੰਦਾ ਨਹੀਂ, ਇਸੇ ਵਾਸਤੇ ਤੂੰ ਸੈਨੋ ਜੇ ਤੋਂ ਵੀ ਭੱਜਿਆ ਸੀ ਵਿਚਾਰ ਕਰਨ ਤੋਂ, ਉਦੋਂ ਤੇ ਕੋਈ ਗੱਲਬਾਤ ਹੀ ਨਹੀਂ ਸੀ ਪਹਿਲੀ ਵਾਰੀ ਦੀ ਗੱਲ। ਹਾਂਜੀ, ਮੈਨੂੰ ਤੇ ਉਦੋਂ ਕਮੇਟੀ ਨੇ ਸੱਦਿਆ ਸੀ, ਉਥੋਂ ਦੀ ਜਿਹੜੀ ਕਮੇਟੀ ਆ, ਤੇ ਤੂੰ ਉਦੋਂ ਵੀ ਭੱਜਿਆ ਸੀ, ਫਿਰ ਤੂੰ ਲੰਡਨ ਤੋਂ ਵੀ ਵਿਚਾਰ ਕਰਨ ਤੋਂ ਭੱਜਿਆ, ਜਦੋਂ ਸਿੰਘਾਂ ਨੇ ਕਿਹਾ ਵੀ ਜਸਵਿੰਦਰ ਸਿੰਘ ਆਜੂਗਾ, ਉਸੇ ਵੇਲੇ ਤੂੰ ਕੱਲ ਪੁੱਠਿਆ, ਨਹੀਂ ਜੀ ਨਹੀਂ ਉਹਦੇ ਨਾਲ ਨਹੀਂ ਬਹਿਣਾ। ਫਿਰ ਮੈਂ ਕਿਹਾ ਮੈਂ ਚਲੋ ਉੱਥੇ ਹੋਰ ਦੋ ਗਿਆਨੀ ਸਿੰਘ ਨੇ ਉਹਨਾਂ ਨਾਲ ਬਹਿ ਜਾ, ਮੁੜ ਕੇ ਤੂੰ ਕਿਹਾ ਜੀ ਸ਼ਾਮ ਨੂੰ ਦੱਸੂ ਉਹਨਾਂ ਬਾਰੇ ਪਤਾ ਕਰਕੇ ਵੀ ਕਿੱਡੇ ਕੁ ਗਿਆਨੀ ਨੇ, ਫਿਰ ਸ਼ਾਮ ਨੂੰ ਤੂੰ ਉਹਨਾਂ ਨਾਲ ਵਿਚਾਰ ਕਰਨ ਤੋਂ ਵੀ ਮੁੱਕਰ ਗਿਆ, ਉੱਥੋਂ ਵੀ ਤੂੰ ਭੱਜਾਂ। ਸੈਕਰਾਮੈਂਟੋ ਅਸੀਂ ਇਹ ਵੀ ਕਿਹਾ ਸੀ ਪੁਲਿਸ ਵਾਲੇ ਸਿਕਿਉਰਿਟੀ ਦਾ ਪ੍ਰਬੰਧ ਅਸੀਂ ਕਰ ਦਿੰਦੇ ਹਾਂ, ਬਹਿ ਕੇ ਵਿਚਾਰ ਕਰ, ਉੱਥੋਂ ਵੀ ਤੂੰ ਭੱਜਾਂ, ਇਸੇ ਕਰਕੇ ਤੂੰ ਭੱਜਦਾ ਕਿਉਂਕਿ ਤੈਨੂੰ ਚੰਗੀ ਤਰ੍ਹਾਂ ਪਤਾ ਜਿੱਦਣ ਬਹਿ ਗਿਆ ਬੇਤੀ ਤੇਰੀ ਇੰਨੀ ਹੋਣੀ, ਰਹਿ ਰੱਬ ਦਾ ਨਾਂ, ਤੂੰ ਮੂੰਹ ਵਿਖਾਉਣ ਜੋਗੇ ਨਹੀਂ ਰਹਿਣਾ ਕਿਉਂਕਿ ਤੂੰ ਸਿੱਖਿਆ ਕੁਝ ਹੋਰ ਦਿੰਦਾ, ਗੁਰੂ ਸਾਹਿਬ ਕੁਝ ਹੋਰ ਕਹਿੰਦੇ ਆ, ਤੇ ਇਸ ਵਾਸਤੇ ਤੂੰ ਭੱਜਦਾ ਤੇ ਤੈਨੂੰ ਖੁੱਲਾ ਚੈਲੰਜ ਆ ਦੁਬਾਰੇ ਫੇਰ ਆ, ਤੂੰ ਲਾਈਵ ਆ ਕੇ ਗੱਲ ਕਰ ਲਾ। ਹੁਣ ਤੇ ਲਾਕਡਾਊਨ ਆ ਨਾ, ਤੇ ਘਰੇ ਬੈਠਿਆਂ ਤੇ ਨਹੀਂ ਤੈਨੂੰ ਕੁਝ ਹੋ ਚੱਲਿਆ, 5 ਲੱਖ ਰੁਪਈਆ ਤੈਨੂੰ ਇਨਾਮ ਜੇ ਤੂੰ ਆਪਣੇ ਆਪ ਨੂੰ ਸਹੀ ਸਾਬਤ ਕਰ ਜੇ ਵੀ ਤੂੰ ਸਹੀ ਵਿਚਾਰਾਂ ਦਿੰਦਾ ਗੁਰਬਾਣੀ ਮੁਤਾਬਕ, ਠੀਕ ਆ। ਤੇ ਜੇ ਕੋਈ ਚੈਨਲ ਵਾਲਾ ਇਹਨੂੰ ਲੈ ਆਵੇ 2.5 ਲੱਖ ਰੁਪਈਆ ਉਹਨੂੰ ਦੇਵਾਂਗੇ, ਤੇ ਜੇ ਇਹ ਵਿਚਾਰ ਤੋਂ ਜਿੱਤ ਜਾਵੇ 2.5 ਲੱਖ ਰੁਪਈਆ ਇਹਨੂੰ, ਤੇ ਜੇ ਇਹਨੂੰ ਭੁੱਖ ਹੈ ਨਾ ਜੀ ਮੇਰੇ ਪੈਸੇ ਘਟਾ ਤੇ, ਤੇ ਇਹਨੂੰ 5 ਲੱਖ ਹੀ ਦੇ ਦਾਂਗੇ, ਤੇ 2.5 ਵੱਖਰਾ ਦੇ ਦਾਂਗੇ ਚੈਨਲ ਵਾਲਿਆਂ ਨੂੰ, ਪਰ ਚੈਨਲ ਤੇ ਮਸ਼ਹੂਰੀ ਕੋਈ ਨਹੀਂ ਆਉਣੀ ਚਾਹੀਦੀ, ਕੰਟੀਨਿਊ ਵਿਚਾਰ ਹੋਣੀ ਚਾਹੀਦੀ ਆ, 3 ਘੰਟੇ ਲੱਗ ਜਾਣ, 4 ਘੰਟੇ ਲੱਗ ਜਾਣ, ਇਹ ਨਹੀਂ ਵੀ ਇਹ ਮੁੜ ਕੇ ਤੁਸੀਂ ਕਹੋ ਜੀ ਨਹੀਂ ਤੇ ਹੁਣ ਸਾਡੇ ਚੈਨਲ ਦਾ ਟਾਈਮ ਨਹੀਂ, ਹੁਣ ਤੇ ਉਹ ਕਵੇ ਜੀ ਮੈਂ ਕਿਤੇ ਜਾਣਾ ਜੀ, ਮੈਨੂੰ ਤੇ ਇੱਦਾਂ ਜੀ ਉਦਾਂ ਜੀ, ਇਹ ਸ਼ਰਤਾਂ ਨਾਲ। ਤੇ ਜਿਹੜਾ ਵੀ ਕਬੂਲ ਕਰ ਸਕਦਾ ਇਹਨੂੰ ਲਿਆ ਸਕਦਾ, ਭਾਵੇਂ ਕੋਈ ਉਦਾਂ ਲੈ ਆਵੇ ਵੀ ਠੀਕ ਆ ਜੀ ਮੈਂ ਆਪਣੇ ਚੈਨਲ ਤੋਂ ਕਿਸੇ ਨੇ ਕੋਈ ਯੂਟਿਊਬ ਚੈਨਲ ਬਣਾਇਆ ਜਾਂ ਕਿੱਦਾਂ, ਤੇ ਆ ਜਾਓ ਜੀ ਇਹਦੇ ਜਿਹੜੇ ਚੇਲੇ ਆ ਉਹ ਲੈ ਆਉਣ 2.5 ਲੱਖ ਰੁਪਈਆ ਉਹਨੂੰ ਤੇ ਬਾਕੀ ਪੈਸੇ ਇਹਨੂੰ, ਠੀਕ ਹੈ। ਤੇ ਇਹਨੂੰ ਜੇ 5 ਲੱਖ ਚਾਹੀਦਾ ਹੋਇਆ 5 ਹੀ ਦੇ ਦਾਂਗੇ, ਤੇ 2.5 ਵੱਖਰਾ ਜਿਹੜਾ ਇਹਨੂੰ ਲੈ ਕੇ ਆਵੇ ਕਿਸੇ ਚੈਨਲ ਤੇ ਜਾਂ ਆਵੇ ਲਾਈਵ ਆਵੇ ਵਿਚਾਰ ਕਰੇ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਖੇਮਾ ਦਾ ਜਾਚਕ ਹਾਂ, ਤੇ ਢੱਡਰੀਆਂ ਵਾਲਾ ਤੂੰ ਆਪ ਹੀ ਸ਼ਰਮ ਕਰ ਲੈ, ਪਤਾ ਤੈਨੂੰ ਵੀ ਆ ਚੰਗੀ ਤਰ੍ਹਾਂ। ਇਸੇ ਵਾਸਤੇ ਮਹਾਰਾਜ ਨੇ ਕਿਹਾ ਰੋਜ਼ ਨਿਤਨੇਮ ਕਰੋ, ਤੂੰ ਨਹੀਂ ਕਰਦਾ ਇਸੇ ਵਾਸਤੇ ਤੂੰ ਭੁੱਲਾ ਬੈਠਾ, ਜੇ ਤੂੰ ਰੋਜ਼ ਰਹਿ ਰਸ ਕਰਦਾ ਹੋਵੇ ਨਾ, ਹਰ ਯੁਗ ਯੁਗ ਭਗਤ ਪਾਇਆ ਪੈਜ ਰੱਖਦਾ ਆ ਰਾਮ ਰਾਜੇ, ਹਰਨਾਖਸ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ, ਮਨੁੱਖਾ ਜਨਮ ਮਿਲਿਆ ਕਦ ਲਈ ਆ, ਭਈ ਪ੍ਰਾਪਤ ਮਾਨੁਖ ਦੇ ਹੋਰੀ ਆ, ਗੋਬਿੰਦ ਮਿਲਣ ਕੀ ਹੈ ਤੇਰੀ ਬਰੀਆ, ਤੇ ਤੂੰ ਇੱਦਾਂ ਦੀਆਂ ਬਕਵਾਸਾਂ ਨਾ ਮਾਰੇ ਸਟੇਜਾਂ ਤੋਂ। ਤੇ ਜੇ ਤੂੰ ਸੁਖਮਣੀ ਸਾਹਿਬ ਰੋਜ਼ ਪੜ੍ਹਦਾ ਹੋਵੇ ਨਾ, ਤੇ ਤੂੰ ਇੱਦਾਂ ਦੀ ਬਕਵਾਸ ਨਾ ਮਾਰੇ ਵੀ ਸਾਡੇ ਵਿੱਚ ਹੀ ਰੱਬ ਹੈ, ਹੋਰ ਕੋਈ ਰੱਬ ਹੈ ਹੀ ਨਹੀਂਗਾ। ਹਾਂਜੀ, ਤੇ ਗੁਰਬਾਣੀ ਨੇ ਸਾਰੇ ਫੈਸਲੇ ਕੀਤੇ ਹੋਏ ਆ, ਕੋ ਕਹਿ ਤੋ ਸਭ ਬਾਹਰ ਬਾਹਰ, ਕੋ ਕਹਿ ਤੋ ਸਭ ਮਈ ਹੋ, ਵੀ ਰੱਬ ਕਿੱਥੇ, ਕੋਈ ਕਹਿੰਦਾ ਬਾਹਰ ਆ, ਕੋਈ ਕਹਿੰਦਾ ਜੀ ਅੰਦਰ ਹੀ ਆ, ਸਾਰੇ ਫੈਸਲੇ ਮਹਾਰਾਜ ਨੇ ਕੀਤੇ ਹੋਏ ਗੁਰਬਾਣੀ ਦੇ ਵਿੱਚ ਵੀ ਕਿੱਥੇ ਕਿੱਥੇ ਰੱਬ ਹੈਗਾ, ਬਾਹਰ ਵੀ ਹੈਗਾ ਅੰਦਰ ਵੀ ਹੈਗਾ, ਤੇ ਉਹਦੀ ਇੱਕ ਵੱਖਰੀ ਹੋਂਦ ਵੀ ਹੈਗੀ ਆ, ਜਿੱਥੋਂ ਇਹ ਸਾਰਾ ਕੁਝ ਪੈਦਾ ਹੋਇਆ, ਜਿੱਥੋਂ ਉਹਦੀ ਜੋਤ ਸਾਡੇ ਵਿੱਚ ਆਈ ਹੈ। ਜੇ ਸਮੁੰਦਰ ਹੈ ਤੇ ਧਰਤੀ ਤੇ ਪਾਣੀ ਹੈਗਾ, ਰੁੱਖ ਹੈਗੇ, ਦੂਜਾ ਤੀਜਾ ਹੈਗਾ, ਤੇ ਇਹਨਾਂ ਦੇ ਵਿੱਚ ਵੀ ਪਾਣੀ ਹੈਗਾ, ਸਾਡੇ ਸਰੀਰਾਂ ਵਿੱਚ ਵੀ ਪਾਣੀ ਹੈਗਾ। ਜੇ ਮਾਰਸ ਵਰਗੇ ਗ੍ਰਹਿ ਨੇ, ਅੱਜ ਉੱਥੇ ਪਾਣੀ ਹੈ ਨਹੀਂ, ਤੇ ਨਾ ਉੱਥੇ ਕੋਈ ਰੁੱਖ ਹੈ, ਨਾ ਉੱਥੇ ਕੋਈ ਜੀਵ ਹੈ, ਨਾ ਕੋਈ ਜੰਤੂ ਹੈ, ਨਾ ਕਿਸੇ ਜੀਵ 'ਚ ਪਾਣੀ ਹੈ, ਨਾ ਕਿਸੇ ਰੁੱਖਾਂ 'ਚ ਪਾਣੀ ਹੈ। ਸੋ ਮੁੱਢ ਦੀ ਹੋਂਦ ਹਮੇਸ਼ਾ ਹੀ ਹੁੰਦੀ ਆ,
ਜਿੱਥੋਂ ਉਹ ਚੀਜ਼ ਆਉਂਦੀ ਆ ਤੇ ਤੈਨੂੰ ਖੁੱਲਾ ਚੈਲੰਜ ਆ ਤੁਸੀਂ ਵਿੱਚ, ਜੇ ਤੂੰ ਹੈਗਾ ਆਪਣੇ ਆਪ ਨੂੰ ਕੋਈ ਸਮਝਦਾ ਤੇ ਫਿਰ ਆ ਫਿਰ ਕਰ ਵਿਚਾਰ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।